ਅੱਜ ਨਾ ਇੱਕ ਨੌਜਵਾਨ ਡੈਥ ਹੋਈ ਜਿਹਦੀ, ਸਿਧਾਰਥ ਸ਼ੁਕਲਾ ਇਹੀ ਨਾਮ ਹੈ। ਤੇ ਅੱਜ ਬੜਾ ਮੀਡੀਆ ਦੇ ਵਿੱਚ ਰੌਲਾ ਪੈ ਰਿਹਾ ਸੀ ਕੱਲ ਵੀ 40 ਸਾਲ ਦੇ ਨੌਜਵਾਨ ਦੀ ਮੌਤ ਹੋ ਗਈ। 40 ਸਾਲ ਦਾ ਜਵਾਨ ਹੀ ਹੁੰਦਾ, ਏਡੀ ਵੱਡੀ ਉਮਰ ਨਹੀਂ ਹੁੰਦੀ। ਤੇ ਉਹ ਦੱਸ ਰਹੇ ਸੀ ਵੀ ਬਿਗ ਬੌਸ ਦਾ ਵਿਨਰ ਸੀ, ਵਿਜੇਤਾ ਸੀ, ਤੇ ਉਹ ਜਿਹੜਾ ਸੀ ਉਹ ਨੌਜਵਾਨ ਜਿਹੜਾ ਕੱਲ ਉਹਦੀ ਮੌਤ ਹੋ ਗਈ। ਹੁਣ ਇੱਕ ਗੱਲ ਤੇ ਸਮਝਣ ਵਾਲੀ ਹੈ ਵੀ ਸਾਡਾ ਕੋਈ ਮਸਲਾ ਨਹੀਂ ਵੀ ਐਕਟਰ ਜਾਂ ਨਾਟਕਕਾਰ ਜਾਂ ਕੀ ਕਰਦੇ ਨੇ, ਪਰ ਸਮਾਜ 'ਚ ਰਹਿੰਦੇ ਆ, ਇਸ ਚੀਜ਼ ਨੂੰ ਵੇਖਣਾ ਬਣਦਾ। ਕਈ ਵਾਰੀ ਹਰ ਵਿਸ਼ੇ ਤੇ ਆਪਾਂ ਗੱਲ ਕਰੀਏ, ਪਰ ਇੱਕ ਗੱਲ ਸਾਨੂੰ ਸਮਝਣਾ ਪੈਣਾ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੇਧ ਕੀ ਲੈਣੀ ਇਹ ਵੇਖੋ। ਇਹਨਾਂ ਚੀਜ਼ਾਂ ਤੋਂ ਅਸੀਂ ਸਿੱਖਦੇ ਕੀ ਆ ਇਹ ਵੇਖੋ। ਹੁਣ ਦੋ ਗੱਲਾਂ ਹੁੰਦੀਆਂ, ਦੋ ਤਰ੍ਹਾਂ ਦੇ ਲੋਕ ਹੈ, ਇੱਕ ਹੈਗੇ ਹੈ ਜਜ਼ਬਾਤੀ, ਇੱਕ ਹੈਗੇ ਹੈ ਇੰਟੈਲੀਜੈਂਟ। ਇੱਕ ਇਮੋਸ਼ਨਲੀ ਲੋਕ ਨੇ ਜਿਹੜੇ ਇਮੋਸ਼ਨ ਜਿਨ੍ਹਾਂ ਦੇ ਹਾਵੀ ਰਹਿੰਦੇ ਬ੍ਰੇਨ ਤੇ, ਇੱਕ ਹੈਗੇ ਹੈ ਇੰਟੈਲੀਜੈਂਟ ਲੋਕ, ਜਾਂ ਕਹਿ ਲਓ ਇੱਕ ਜਜ਼ਬਾਤੀ ਇੱਕ ਵਿਵੇਕੀ। ਵਿਵੇਕੀ ਕਹੀਏ ਸਮਝਦਾਰ, ਅਕਲ ਵਾਲੇ, ਦਿਮਾਗੀ। ਇੱਕ ਹੁੰਦੇ ਆ ਜਜ਼ਬਾਤੀ। ਦੋ ਤਰ੍ਹਾਂ ਦੇ ਬੰਦੇ ਜ਼ਿੰਦਗੀ ਦੇ ਵਿੱਚ ਸਾਰਿਆਂ ਦੇ ਪ੍ਰੋਬਲਮਾਂ ਆਉਂਦੀਆਂ। ਜਜ਼ਬਾਤੀਆਂ ਦੀ ਜ਼ਿੰਦਗੀ ਵਿੱਚ ਵੀ ਮੁਸ਼ਕਲਾਂ ਆਉਂਦੀਆਂ ਤੇ ਵਿਵੇਕੀਆਂ ਦੀ ਜ਼ਿੰਦਗੀ ਵਿੱਚ ਵੀ ਮੁਸ਼ਕਲਾਂ ਆਉਂਦੀਆਂ, ਪ੍ਰੋਬਲਮ ਆਉਂਦੀ ਹੈ, ਮੌਤਾਂ ਆਉਂਦੀਆਂ ਆਪਣਿਆਂ ਦੀਆਂ, ਸਮਾਜ ਵਿੱਚ ਲੋਕਾਂ ਦੀਆਂ, ਕਈ ਕੁਛ ਉਹਨਾਂ ਦੀ ਜ਼ਿੰਦਗੀ 'ਚ ਹੁੰਦਾ ਰਹਿੰਦਾ। ਹੁਣ ਜਦੋਂ ਜਜ਼ਬਾਤੀ ਬੰਦਾ ਹੈ ਨਾ ਜਿਹੜਾ, ਉਹ ਜਦੋਂ ਕੋਈ ਮਰ ਜਾਏਗਾ ਤੇ ਉਹਦੀ ਪੀੜ ਲੈ ਕੇ ਜਿਉਂਦਾ ਹੈ, ਪੀੜ ਲੈ ਕੇ ਜਿਉਂਦਾ ਵੀ ਹਾਏ ਸਾਡੇ ਘਰ 'ਚ ਆ ਮੌਤ ਹੋ ਗਈ, ਸਾਡੇ ਚਾਚੇ ਦੀ, ਦਾਦੇ ਦੀ, ਮਾਮੇ ਦੀ, ਮਾਂ ਦੀ, ਪਿਤਾ ਦੀ, ਬੱਚੇ ਦੀ, ਜਾਂ ਘਰ ਵਾਲੀ ਦੀ, ਜਾਂ ਘਰ ਵਾਲੇ ਦੀ, ਜਾਂ ਕਿਸੇ ਹੋਰ ਦੀ। ਜਿੱਦਾਂ ਆ ਮੁੰਡਾ ਨੌਜਵਾਨ, ਇਹਦੀ ਮੌਤ ਹੋ ਗਈ, ਇਹ ਹੈ ਪੀੜ। ਠੀਕ ਹੈ। ਜਜ਼ਬਾਤੀ ਬੰਦੇ ਦਾ ਇਮੋਸ਼ਨ ਹਾਵੀ ਹੋ ਜਾਏਗਾ, ਜਜ਼ਬਾਤ, ਉਹ ਥਾਟ ਹਾਵੀ ਹੋ ਜਾਏਗਾ, ਉਹ ਸੋਚੀ ਜਾਏਗਾ ਹਾਏ ਮਰ ਗਿਆ, ਨਹੀਂ ਸੀ ਮਰਨਾ ਚਾਹੀਦਾ, ਅਜੇ ਤੇ ਜਵਾਨ ਸੀ, ਆ ਗੱਲਾਂ ਕਰੇ। ਜਜ਼ਬਾਤੀ ਮਾਂ ਰੋ ਰਹੀ ਹੈ, ਵੇਖੋ ਘਰ ਵਾਲੀ ਰੋ ਰਹੀ ਹੈ, ਵੇਖੋ ਆ ਵੇਖੋ ਕਿੱਦਾਂ ਦੁਨੀਆ ਤੜਫ ਰਹੀ, ਹਾਏ ਭੈਣ ਨੂੰ ਵੇਖੋ, ਭੈਣ ਕਿਹੜੀ ਸੀ ਇਹਦੀ, ਪਿਤਾ ਕਿੱਥੇ ਆ ਭਲਾ, ਪਿਤਾ ਕਿਵੇਂ ਰੋ ਰਿਹਾ। ਇਹ ਜਜ਼ਬਾਤੀ ਲੋਕ ਨੇ। ਐ ਲੱਗਦਾ ਵੀ ਮੈਂ ਮਰ ਗਿਆ ਤੇ ਮੇਰੀ ਮਾਂ ਹੀ ਰੋ ਰਹੀ ਹੈ, ਮੇਰੀ ਵੀ ਭੈਣ ਰੋ ਰਹੀ ਹੈ, ਏਦਾਂ ਲੱਗਦਾ। ਜਦੋਂ ਜਜ਼ਬਾਤੀ ਬੰਦਾ ਹੈ ਨਾ ਜਿਹੜਾ, ਉਹ ਪੀੜ ਲੈ ਕੇ ਜਿਉਂਦਾ, ਅੰਦਰ ਪੀੜਾ ਹੀ ਪੀੜਾ, ਪੀੜਾ ਹੀ ਪੀੜਾ, ਪੀੜਾ ਹੀ ਪੀੜਾ। ਕਈ ਪੀੜਾਂ ਦਾ ਸਾਹਮਣਾ ਕਰਨਾ ਪੈਂਦਾ, ਕਈ ਤੇ ਪੀੜਾਂ ਬਹੁਤ ਚੱਕੀ ਫਿਰਦੇ ਨੇ ਨਾਲ ਨਾਲ। ਠੀਕ ਹੈ। ਇੱਕ ਹੈਗਾ ਜਜ਼ਬਾਤੀ, ਇੱਕ ਹੈਗਾ ਵਿਵੇਕੀ। ਵਿਵੇਕੀ ਜਿਹੜਾ ਬੰਦਾ ਹੈ ਉਹ ਕੀ ਕਰਦਾ ਹੈ, ਉਹ ਜਦੋਂ ਉਹਦੀ ਜ਼ਿੰਦਗੀ 'ਚ ਕੋਈ ਘਟਨਾ ਦੁਰਘਟਨਾ ਵਾਪਰਦੀ ਹੈ, ਚਾਹੇ ਫੈਮਿਲੀ 'ਚ ਵਾਪਰੇ ਚਾਹੇ ਸਮਾਜ 'ਚ ਵਾਪਰੇ, ਉਹਦੀ ਪ੍ਰਤੀਕਿਰਿਆ ਜਿਹੜੀ ਹੈ ਨਾ ਉਹ ਸਮਝ ਵਾਲੀ ਹੁੰਦੀ ਹੈ, ਉਹ ਸਿੱਖਿਆ ਲੈਂਦਾ। ਦੋ ਗੱਲਾਂ, ਜਜ਼ਬਾਤੀ ਪੀੜ ਚੱਕ ਲੈਂਦਾ ਤੇ ਵਿਵੇਕੀ ਸਿੱਖਿਆ ਸਮਝ ਲੈਂਦਾ। ਹੁਣ ਸਾਡੇ ਸਾਹਮਣੇ ਮੰਨ ਲਓ ਉਹ ਸਿਧਾਰਥ ਸ਼ੁਕਲਾ ਡੈਥ ਹੋ ਗਈ ਨੌਜਵਾਨ ਦੀ, ਸਾਡੇ ਸਾਹਮਣੇ ਮੌਤ ਹੋ ਗਈ, ਅਸੀਂ ਐ ਵੇਖੀਏ ਹਾਏ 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 ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ, ਇਹ ਕਰਨਾ, ਇਹ ਹੈ ਜਜ਼ਬਾਤੀਆਂ ਦਾ ਸੋਚ। ਤੇ ਜੇ ਅਸੀਂ ਵਿਵੇਕੀ ਆ, ਸਮਝਦਾਰ, ਫਿਰ ਅਸੀਂ ਇਹ ਵੇਖੀਏ ਵੀ 40 ਸਾਲਾ ਨੌਜਵਾਨ, ਵੱਡਾ ਸਾਰਾ ਸਰੀਰ, 6 ਫੁੱਟ ਤੋਂ ਉੱਚਾ ਕੱਦ, ਰੋਜ਼ ਜਿਮ ਜਾਣ ਵਾਲਾ, ਹਾਰਟ ਅਟੈਕ ਨਾਲ ਕਿਉਂ ਮਰਿਆ? ਵਾਈ ਸਵਾਲ ਕਰੋ। ਠੀਕ ਹੈ। ਦਿਮਾਗ ਚੱਲਦੇ ਦੀ ਨਿਸ਼ਾਨੀ ਹੈ ਕੁਐਸਚਨ ਕਰਨਾ, ਸਵਾਲ ਕਰਨਾ। ਠੀਕ ਹੈ। ਜੇ ਦਿਮਾਗ ਨਹੀਂ ਚੱਲਦਾ, ਇਮੋਸ਼ਨ ਹਾਵੀ ਹੈ, ਜਜ਼ਬਾਤ ਅੰਦਰ ਉਮੜਦਾ ਹੈ, ਫਿਰ ਰੋਵੋ ਵੀ ਹਾਏ ਕੀ ਹੋ ਗਿਆ, ਫਿਰ ਤੇ ਐ ਨੂੰ ਚੱਲੋ। ਜੇ ਦਿਮਾਗ ਚੱਲਦਾ ਹੈ, ਕੋਈ ਘਟਨਾ ਦੁਰਘਟਨਾ ਵਾਪਰੇ, ਫਿਰ ਸਵਾਲ ਕਰੋ ਵੀ 40 ਸਾਲ ਦਾ
ਇੱਕ ਨੌਜਵਾਨ ਮਰਿਆ। ਕਿਉਂ? ਤੇ ਆਪਾਂ 40 ਸਾਲ ਦੇ ਆ, ਮੈਂ ਹੋ ਜਾਣਾ 40 ਦਾ 2 ਸਾਲਾਂ ਤੱਕ। ਆਪਣੇ ਚ ਕਿੰਨੇ 40 ਦੇ ਹੋਣਗੇ ਵੀ ਇੱਥੇ? ਕੀ ਅਸੀਂ ਨਹੀਂ ਮਰ ਸਕਦੇ? ਇਦਾਂ ਪਏ ਨਹੀਂ ਰਹਿ ਸਕਦੇ। ਤੇ ਮੈਂ ਰਾਤ ਫਿਰ ਵੇਖ ਰਿਹਾ ਸੀ, ਨੋਟ ਕਰਨਾ 100% ਬਾਈਪਾਸ ਸਰਜਰੀ ਹੁੰਦੀ ਹੈ, ਓਪਨ ਹਾਰਟ ਸਰਜਰੀ, ਠੀਕ ਹੈ। ਉਹਦੇ ਵਿੱਚੋਂ 10% 30 ਸਾਲ ਤੋਂ ਥੱਲੇ ਦੇ ਲੋਕਾਂ ਦੀ ਹਾਰਟ ਦੀ ਸਰਜਰੀ ਹੋ ਰਹੀ ਹੈ। 10% ਮੰਨੋ। ਜੇ ਪੂਰੇ ਇੰਡੀਆ ਵਿੱਚ ਲੱਖ ਬੰਦੇ ਦਾ ਬਾਈਪਾਸ ਸਰਜਰੀ ਹੁੰਦੀ ਹੈ ਤੇ 10,000 ਨੌਜਵਾਨ ਦੀ ਹੁੰਦੀ ਹੈ। ਜੇ 10,000 ਓਪਨ ਹਾਰਟ ਸਰਜਰੀ ਹੁੰਦੀ ਹੈ, ਪੂਰਾ ਹਾਰਟ ਓਪਨ ਕਰਕੇ, ਪੂਰਾ ਸਟੰਟ ਪਾ ਕੇ ਨਹੀਂ, ਪੂਰਾ ਓਪਨ ਕਰਕੇ, ਠੀਕ ਹੈ। ਜੇ 10,000 ਹੁੰਦਾ ਟੋਟਲ ਤੇ 1000 ਨੌਜਵਾਨ, ਤੇ ਸੋਚੋ ਵੀ 25-25 ਸਾਲਾਂ ਦੇ ਬੱਚਿਆਂ ਨੂੰ ਅਟੈਕ ਕਿਉਂ ਆ ਰਿਹਾ, 20 ਸਾਲ ਦਾ ਅਟੈਕ ਕਿਉਂ ਆ ਰਿਹਾ, 30 ਸਾਲ ਦੇ ਨੂੰ ਅਟੈਕ ਕਿਉਂ ਆ ਰਿਹਾ? ਇੱਥੇ ਸੋਚਣਾ ਪੈਣਾ ਹੈ ਲਾਈਫ ਸਟਾਈਲ, ਸਟ੍ਰੈਸ। ਇਹ ਕਾਰਨ ਕੀ ਹੈ? ਉਹ ਤੇ ਤੁਰ ਗਿਆ, ਸੰਸਕਾਰ ਹੋ ਗਿਆ, ਮਾਂ ਘਰੇ ਆ ਗਈ, ਟੱਬਰ ਘਰੇ ਆ ਗਿਆ, ਆਪਣੇ ਸਾਹਮਣੇ ਇੱਕ ਘਟਨਾ ਵਾਪਰਦੀ ਹੈ, ਸਮਾਜ ਵਿੱਚ ਸੋਸ਼ਲ ਮੀਡੀਆ ਤੇ ਛਾਇਆ ਪਿਆ, ਐਡਾ ਜਿਹੜੀਆਂ ਅਖਬਾਰਾਂ ਦੇ ਵਿੱਚ ਉਹੀ ਗੱਲ ਹੈ, ਖਬਰਾਂ 'ਚ ਵੀ ਉਹੀ ਗੱਲ ਹੈ, ਨਿਊਜ਼ਾਂ ਉਹਦੇ ਬਾਰੇ ਚੱਲ ਰਹੀਆਂ, ਹਰ ਚੌਥੀ ਖਬਰ ਉਹਦੇ ਆ ਰਹੀ ਹੈ। ਕੱਲ ਵੀ ਆਈਆਂ, ਅੱਜ ਵੀ ਆਈਆਂ, ਕੱਲ ਖਤਮ ਹੋ ਜਾਣਗੀਆਂ। ਪਰ ਆਪਾਂ ਸੋਚੋ ਵੀ ਸਾਡੇ ਲਾਈਫ ਸਟਾਈਲ ਵਿੱਚ ਤਾਂ ਕੁਛ ਇਦਾਂ ਦਾ ਨਹੀਂ ਹੈ। ਸਾਡੇ ਵਿੱਚ ਭੱਜ ਦੌੜ ਤਾਂ ਨਹੀਂ ਹੈ, ਸਾਡੇ 'ਚ ਕਿਤੇ ਇਹ ਤਾਂ ਨਹੀਂ ਵੀ ਜਾਂ ਜ਼ਿਆਦਾ ਜਾਂ ਕੱਖ ਵੀ ਨਹੀਂ ਕਰਦੇ ਜਾਂ ਜ਼ਿਆਦਾ ਹੀ ਥੱਕਦੇ ਆ, ਜਾਂ ਬਹੁਤਾ ਤੇ ਨਹੀਂ ਸੋਚਦੇ। ਕਈ ਬੰਦਿਆਂ ਨੂੰ ਇੱਕ ਗੱਲ ਕੋਈ ਬੰਦਾ ਕਹਿ ਦੇਵੇ, ਉਹਨਾਂ ਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ, ਧੜਕਣ ਐ ਚੱਲਦੀ ਹੈ। ਸੋਚੋ, ਜਿਹੜੇ ਬੰਦੇ ਨੂੰ ਕਿਸੇ ਦੀ ਗੱਲ ਸੁਣ ਕੇ ਰਾਤ ਨੂੰ ਨੀਂਦ ਨਹੀਂ ਆਈ, ਉਹਨੂੰ ਟੈਸਟ ਕਰਾਉਣਾ ਪੈਣਾ ਹੈ, ਬਲੱਡ ਟੈਸਟ ਕਰਾਵੇ ਆਪਣੇ, ਉਹਦਾ ਸਟ੍ਰੈਸ ਲੈਵਲ ਕੀ ਹੈ, ਉਹਨੂੰ ਇੰਨੀ ਸਟ੍ਰੈਸ ਕਿਉਂ ਪੈਂਦੀ ਹੈ, ਉਹਦੇ ਹਾਰਟ ਤੇਜ਼ ਕਿਉਂ ਹੋ ਜਾਂਦਾ ਹੈ, ਉਹਦਾ ਲਾਈਫ ਸਟਾਈਲ ਕੀ ਹੈ, ਉੱਠਦਾ ਕਿੰਨੇ ਵਜੇ ਹੈ, ਸੌਂਦਾ ਕਿੰਨੇ ਵਜੇ ਹੈ, ਖਾਂਦਾ ਕੀ ਹੈ, ਫਾਸਟ ਫੂਡ ਤੇ ਨਹੀਂ ਖਾ ਰਿਹਾ, ਬਾਹਰ ਤੇ ਨਹੀਂ ਜਾ ਰਿਹਾ, ਰਾਤ ਨੂੰ ਬਹੁਤ ਭਾਰਾ ਖਾਣਾ ਖਾ ਕੇ ਤੇ ਨਹੀਂ ਸੌਂਦਾ, ਬਹੁਤ ਸਾਰੀਆਂ ਤਰ੍ਹਾਂ ਦੀਆਂ ਸੌਸ ਵਗੈਰਾ ਪਾ ਕੇ, ਤਰ੍ਹਾਂ ਦੀ ਚੀਜ਼ ਪਾ ਕੇ, ਤਰ੍ਹਾਂ ਦਾ ਖਾਣਾ ਇੰਨਾ ਭਰ ਕੇ ਤੇ ਰੱਜ ਕੇ ਖਾ ਕੇ, ਤਰ੍ਹਾਂ ਦੇ ਜੂਸ ਪੀ ਕੇ, ਤੇ ਬੱਚਾ ਡਿੱਗ ਜਾਏ ਤੇ ਹੋ ਸਕਦਾ ਸਵੇਰੇ ਉੱਠੇ ਹੀ ਨਹੀਂ। ਜਾਂ ਕੋਈ ਸਟ੍ਰੈਸ, ਦੁਨੀਆ ਦੇ ਰੰਗ ਤਮਾਸ਼ੇ ਵੇਖ ਵੇਖ ਕੇ ਵੀ ਉਹਨੇ ਤੇ ਯਾਰ ਆਡੀ ਲੈ ਲਈ, ਉਸ ਬੰਦੇ ਨੇ ਤੇ ਫੋਰਚੂਨਰ ਲੈ ਲਈ, ਉਹ ਤੇ ਉਹ ਫਲਾਣੀ ਗੱਡੀ ਲੈ ਆਇਆ, ਉਹਨੇ ਤੇ ਮੋਟਰਸਾਈਕਲ ਨਵਾਂ ਕਢਾ ਲਿਆ। ਇਹ ਸਟ੍ਰੈਸਾਂ ਦੇ ਵਿੱਚ ਪੈ ਕੇ ਬੰਦਾ ਐ ਹੋ ਸਕਦਾ ਕਿ ਸੁੱਤਾ ਹੀ ਰਹੇ ਜੀ। ਅੱਜ ਉਨੀ ਮਜ਼ਬੂਤੀ ਤੇ ਸਾਡੇ 'ਚ ਹੈ ਨਹੀਂ, ਨਾਲੇ ਜ਼ਿੰਦਗੀ 'ਚ ਜਿੰਨਾ ਹੁਣ ਚਮਕ ਦਮਕ ਹੈ ਨਾ, ਇੰਨੀ ਚਮਕ ਦਮਕ ਪਹਿਲਾਂ ਨਹੀਂ ਸੀ ਵਿਖਾਈ ਜਾਂਦੀ। ਹੁਣ ਤੇ ਮਸ਼ਹੂਰੀਆਂ ਵਾਲੇ ਬੰਦੇ ਦਾ ਸੱਤਿਆਨਾਸ਼ ਕਰ ਦਿੰਦੇ ਨੇ, ਵਿਖਾ ਵਿਖਾ ਕੇ। ਪਹਿਲਾਂ ਦੱਸੋ ਤੇ ਸਹੀ ਯਾਰ, ਯਾਦ ਕਰੋ 20 ਸਾਲ 25 ਸਾਲ ਪਹਿਲਾਂ ਕਿਉਂ ਕੀ ਹੁੰਦਾ ਸੀ, ਕਿਹੜੀ ਚੀਜ਼ ਦੀ ਐਡ ਆਉਂਦੀ ਸੀ? ਕੁਛ ਵੀ ਨਹੀਂ ਸੀ, ਟੀਵੀ ਨਹੀਂ ਸੀ, ਫੋਨ ਨਹੀਂ ਸੀ। ਆ ਫੋਨ ਇੰਟਰਨੈਟ ਦਾ ਜ਼ਮਾਨਾ ਤੇ ਅਜੇ 5-7 ਸਾਲ ਤੋਂ ਆਇਆ, ਪਹਿਲਾਂ ਸ਼ਹਿਰਾਂ 'ਚ ਆਇਆ 10 ਸਾਲ 15 ਸਾਲ ਪਹਿਲਾਂ। ਹੁਣ ਜਿਹੜਾ ਜ਼ਿਆਦਾ ਇੰਟਰਨੈਟ ਆਇਆ ਇਹ ਪਿਛਲੇ 4-5 ਸਾਲਾਂ 'ਚ ਆਇਆ। ਹੁਣ ਹਰ ਚੀਜ਼ ਬਾਰ-ਬਾਰ ਵਿਖਾ ਕੇ ਯਾਰੋ ਵੀਰੋ, ਘਰ ਵਾਲੀ ਸੀ, ਮਾੜੀ ਸੀ, ਚੰਗੀ ਸੀ, ਉਹ ਗੋਹਿਆਂ ਦੇ ਵਿੱਚ ਹੱਥ ਲਪੇਟਦੀ ਰਹਿੰਦੀ ਸੀ, ਪਸੀਨੇ ਦੇ ਵਿੱਚ ਸਾਰਾ ਦਿਨ ਕੰਮ ਕਰਦੀ ਰਹਿੰਦੀ ਸੀ, ਉਹ ਸਾਰਾ ਦਿਨ, ਉਹ ਪਿੰਡ ਸਾਰਾ ਇੱਕੋ ਜਿਹਾ ਹੁੰਦਾ ਸੀ, ਕੌਣ ਕਿਸੇ ਨੂੰ ਸਜਿਆ ਸਵਰਿਆ ਵੇਖਦਾ ਸੀ। ਭਾਵਨਾਵਾਂ ਕੀ ਭਟਕਣੀਆਂ ਨੇ, ਜਿਹੋ ਜੀ ਘਰ ਵਾਲੀ ਉਹੋ ਜਿਹੀਆਂ ਸਾਰੀਆਂ ਇੱਕੋ ਜਿਹੀਆਂ, ਭੈਣਾਂ ਭਰਾ ਸਾਰੇ ਇੱਕੋ ਜਿਹੇ, ਲਿਬੜੇ ਤਿਬੜੇ ਖੇਤਾਂ 'ਚ ਕੰਮ ਕਰਨੇ। ਅੱਜ ਕੱਲ ਕੀ ਕੁਝ ਵਿਖਾਉਂਦੇ ਨੇ, ਕਿੱਦਾਂ ਦੀਆਂ ਇਛਾਵਾਂ ਜਾਗਦੀਆਂ ਨੇ, ਜਜ਼ਬਾਤਾਂ ਤੇ ਬੰਦਾ ਕਾਬੂ ਨਹੀਂ ਰੱਖ ਪਾਉਂਦਾ,
ਕਿੰਨੀਆਂ ਐਡਾਂ, ਕਿੰਨੀਆਂ ਮਸ਼ਹੂਰੀਆਂ ਆਉਂਦੀਆਂ ਨੇ, ਕਿਹੜੇ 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 ਸੁਪਨੇ ਵਿਖਾਉਂਦੇ ਨੇ। ਔਕਾਤ ਤੋਂ ਵੱਧ ਬੰਦਾ ਸੋਚਣ ਲੱਗ ਜਾਂਦਾ, ਸੁਪਨੇ ਵੇਖਣ ਲੱਗ ਜਾਂਦਾ, ਤੇ ਕੀ ਪਤਾ ਕੀ ਹੋ ਜਾਣਾ। ਸਾਨੂੰ ਨਹੀਂ ਪਤਾ ਉਸ ਨੌਜਵਾਨ ਨਾਲ ਕੀ ਹੋਇਆ, ਉਹਦੇ ਤੇ ਸਟ੍ਰੈਸ ਸੀ ਜਾਂ ਉਹਨੂੰ ਕੋਈ ਖਾਣ ਵਾਲੀ ਚੀਜ਼ ਨੇ ਕੀਤਾ ਜਾਂ ਪਤਾ ਨਹੀਂ ਕੀ ਕੀਤਾ। ਪਰ ਅਸੀਂ ਸੋਚੋ ਵੀ ਸਾਡੇ ਨਾਲ ਨਾ ਇਦਾਂ ਵਾਪਰ ਜਾਏ। ਜੇ ਕੋਈ ਸਟ੍ਰੈਸ ਹੈ ਉਹਨੂੰ ਠੀਕ ਕਰੋ, ਕੋਈ ਗੱਲ ਨਹੀਂ, ਸਾਰ ਲਾਂਗੇ ਮੋਟਰਸਾਈਕਲ ਨਾਲ ਹੀ, ਕੋਈ ਗੱਲ ਨਹੀਂ, ਸਾਈਕਲ ਨਾਲ ਸਾਰ ਲਾਂਗੇ, ਕੋਈ ਗੱਲ ਨਹੀਂ, ਘੱਟ ਖਾ ਲਾਂਗੇ, ਕੋਈ ਗੱਲ ਨਹੀਂ, ਅਜੇ ਲੈਂਟਰ ਨਹੀਂ ਪੈਂਦਾ ਨਾ ਸਹੀ, ਕੋਈ ਗੱਲ ਨਹੀਂ, ਨਹੀਂ ਕੈਨੇਡਾ ਜਾਇਆ ਜਾਂਦਾ, ਇੱਥੇ ਹੀ ਠੀਕ ਹੈ। ਮਰਨਾ ਨਹੀਂ। ਕਿਉਂ ਮਰਨਾ ਹੈ? ਆਪਣੇ ਆਪ ਨੂੰ ਅਸੀਂ ਕਾਇਮ ਰੱਖਣਾ, ਦੁਖੀ ਨਹੀਂ ਹੋਣਾ, ਪਰੇਸ਼ਾਨ ਨਹੀਂ ਹੋਣਾ। ਅਸੀਂ ਆਪਣੇ ਆਪ ਨੂੰ ਹੌਸਲੇ 'ਚ ਰੱਖਣਾ ਹੈ। ਕਿਸੇ ਤਰ੍ਹਾਂ ਦੀ ਵੀ ਸਟ੍ਰੈਸ ਵੇਖੋ ਵੀ ਸਾਡੇ ਚਾਲੇ ਦੁਆਲੇ ਪ੍ਰੋਬਲਮਾਂ ਕੀ ਨੇ। ਮੈਂ ਫਿਰ ਕਹਿ ਰਿਹਾ, ਜਜ਼ਬਾਤੀ ਹੋ ਕੇ ਰੋਈ ਜਾਓ, ਹਾਏ ਮਰ ਗਿਆ ਵਿਚਾਰਾ ਵਿਚਾਰਾ ਵਿਚਾਰਾ, ਐ ਕਰੀ ਜਾਓ, ਤੇ ਜਾਂ ਫਿਰ ਇਹ ਵੇਖੋ ਵੀ ਉਹ ਤੇ ਤੁਰਨ ਵਾਲਾ ਤੁਰ ਗਿਆ। ਅਸੀਂ ਇਹਦੇ ਤੋਂ ਸਿੱਖਣਾ ਕੀ ਹੈ? ਸਾਡੇ ਬੱਚਿਆਂ 'ਚ ਨਾ ਕਿਤੇ ਇਦਾਂ ਦਾ ਕੁਝ ਹੋ ਜਾਏ। ਅੱਜ ਕੱਲ ਤੇ ਨੌਜਵਾਨ ਬੱਚੇ, ਅੱਜ ਕੱਲ ਤੇ ਬੱਚੇ, ਯਾਦ ਰੱਖੋ ਨਾ, ਕਿਸਾਨ ਵੱਧ ਕਰਜ਼ਾ ਚੜ ਗਿਆ, ਮੌਤ ਹੋ ਗਈ। ਬੱਚਾ, ਨੋਟ ਕਰੋ, ਬੱਚਾ, ਤਿੰਨ ਤਰ੍ਹਾਂ ਦੇ ਬੰਦੇ, ਤਿੰਨ ਦੇਖ ਲਓ, ਤਿੰਨ ਮੌਤਾਂ ਨਹੀਂ ਹੋ ਰਹੀਆਂ। ਕਿਸਾਨ ਜ਼ਿਆਦਾਤਰ ਬਜ਼ੁਰਗ ਨੇ, ਜਿਨ੍ਹਾਂ ਦੀ ਕਿਸਾਨਾਂ ਦੀ ਮੌਤ ਫਾਹ ਲੱਗ ਕੇ ਹੁੰਦੀ ਹੈ, ਫਾਂਸੀ ਸੁਸਾਈਡ ਕਰ ਲੈਂਦੇ ਨੇ, ਉਹ ਬਜ਼ੁਰਗ ਨੇ। ਜਾਂ ਫਿਰ ਨੇ ਬੱਚੇ, ਠੀਕ ਹੈ, ਤੇ ਤੀਜੇ ਨੇ ਆਸ਼ਿਕ, ਜਵਾਨ, ਨੌਜਵਾਨ। ਤਿੰਨਾਂ ਦੀ ਮੌਤ ਨੂੰ ਵੇਖਿਓ। ਇੱਕ ਦੀ ਮੌਤ ਹੋ ਰਹੀ ਹੈ ਜਿਹੜੀਆਂ ਪੜ੍ਹਾਈ ਦੀ ਸਟ੍ਰੈਸ ਹੈ, ਨੰਬਰਾਂ ਦੀ ਸਟ੍ਰੈਸ ਹੈ। ਮੈਂ ਫਸਟ ਨਹੀਂ ਆਇਆ, ਮੈਂ ਪਾਸ ਨਹੀਂ ਹੋਇਆ, ਉਹਦੇ ਨੰਬਰ ਵੱਧ ਆ ਗਏ, ਉਹਦੇ ਨੰਬਰ ਘੱਟ ਆ ਗਏ। ਮਾਂ ਪਿਓ ਕੰਪੈਰੀਜ਼ਨ ਕਰਦੇ ਨੇ, ਉਹਦਾ ਮੁੰਡਾ ਫਸਟ ਆਇਆ, ਤੂੰ ਸੈਕੰਡ ਕਿਉਂ ਆਇਆ? ਤੂੰ ਸਿਰਫ ਪਾਸ ਹੋਇਆ, ਉਹ ਫਸਟ ਆਇਆ। ਬੱਚਿਆਂ ਤੇ ਸਟ੍ਰੈਸ ਪੈ ਗਈ ਪੜ੍ਹਾਈ ਦੀ, ਠੀਕ ਹੈ, ਬੱਚਿਆਂ ਤੇ ਸਟ੍ਰੈਸ ਪੈ ਗਈ ਪੜ੍ਹਾਈ ਦੀ, ਉਹ ਮਰ ਗਏ, ਉਹਨਾਂ ਨੇ ਸੁਸਾਈਡ ਕਰ ਲਈ, ਮੌਤ ਹੋ ਗਈ। ਤੇ ਜਿਹੜਾ ਹੈ ਨੌਜਵਾਨ ਦੀ ਮੌਤ ਹੋ ਰਹੀ ਹੈ, ਆਸ਼ਕੀ 'ਚ ਪੈ ਗਿਆ, ਠੀਕ ਹੈ। ਤੇ ਕਿਸਾਨ ਬਜ਼ੁਰਗ ਜਿਹੜਾ ਮਰ ਰਿਹਾ, ਉਹ ਕਰਜ਼ਾ ਵੱਧ ਚੜ ਗਿਆ, ਠੀਕ ਹੈ। ਤੇ ਚੇਤਾ ਰੱਖਣਾ, ਕੋਈ ਵੀ ਏਦਾਂ ਦਾ ਨਹੀਂ ਸਮਝਾਇਆ ਜਾ ਰਿਹਾ ਵੀ ਜੇ ਮਿਲ ਜਾਏ ਫਿਰ ਕਿਵੇਂ ਖੁਸ਼ ਹੋਣਾ ਹੈ, ਜੇ ਨਾ ਮਿਲੇ ਤੇ ਉਸ ਹਾਲਾਤਾਂ ਨਾਲ ਡੀਲ ਕਿਵੇਂ ਕਰਨਾ ਹੈ। ਇਹ ਕਿਸੇ ਨੇ ਨਹੀਂ ਸਿਖਾਇਆ, ਕੋਈ ਗੁਰਦੁਆਰੇ 'ਚ ਸਿਖਾਇਆ ਨਹੀਂ ਜਾ ਰਿਹਾ, ਇਹ ਚੀਜ਼ਾਂ ਕਿਸੇ ਸਕੂਲ 'ਚ ਨਹੀਂ ਸਿਖਾਇਆ ਜਾ ਰਿਹਾ। ਆਪਣੇ ਤੇ ਦੋਸ਼ ਲਾਤਾ, ਕਹਿੰਦੇ ਜੀ ਕੇਸ ਘਟਾਤੇ ਸਤਵਿੰਦਰ ਸਿੰਘ ਨੇ, ਤੇ ਢੱਡਰੀਆਂ ਵਾਲਾ ਦੋਸ਼ੀ, ਕਿਉਂਕਿ ਉਹ ਇਹਨਾਂ ਦਾ ਸਾਥੀ ਰਿਹਾ, ਇੱਥੇ ਆਉਂਦਾ ਜਾਂਦਾ ਰਿਹਾ, ਆਉਂਦਾ ਜਾਂਦਾ ਹੀ ਰਿਹਾ। ਮਿਸ਼ਨਰੀ ਕਾਲਜ ਵਿੱਚ ਪੜ੍ਹਿਆ ਸੀ ਵੀਰ, ਉਹ ਕੀ ਨਾਂ ਸੀ ਉਹਦਾ, ਪਰਮਜੀਤ ਸਿੰਘ। ਤੇ ਉਹਨੇ ਇੱਕ ਵੀਡੀਓ ਬਣਾਈ, ਵੀਡੀਓ ਬਣਾ ਕੇ ਉਹਨੇ ਕਿਹਾ ਕਿ ਮੈਂ ਸਿਮਰਨ ਦੇ ਪਿੱਛੇ ਅੱਜ ਫਾਹ ਲੈਣ ਲੱਗਿਆ, ਠੀਕ ਹੈ। ਵੇਖੋ, ਨੰਬਰ ਆਉਣਗੇ ਸਿਖਾਇਆ ਜਾਂਦਾ, ਨਾ ਆਉਣਗੇ ਬੱਚੇ ਨੂੰ ਸਿਖਾਓ ਵੀ ਫਿਰ ਡੀਲ ਕਿਵੇਂ ਕਰਨਾ। ਬੇਟਾ ਆ ਸਿੱਖ, ਘੱਟ ਆ ਜਾਣਗੇ ਫਿਰ ਕੀ ਹੈ, ਫੇਲ ਹੋ ਜਾਏਗਾ ਫਿਰ ਕੀ ਹੈ, ਜੇ ਨਹੀਂ ਕੈਨੇਡਾ ਜਾ ਸਕੇਗਾ ਫਿਰ ਕੀ ਹੈ। ਇਹ ਕਿਸੇ ਨੇ ਨਹੀਂ ਸਿਖਾਇਆ। ਹਰ ਬੰਦਾ ਪਾਸ ਹੋ, ਨੰਬਰ ਲਿਆ, ਇੱਥੇ ਚੱਲ, ਇਹ ਦੱਸਿਆ ਜਾ ਰਿਹਾ, ਉਹਨਾਂ ਨੂੰ ਸਿਖਾਇਆ ਨਹੀਂ ਜਾ ਰਿਹਾ, ਦੱਸਿਆ ਹੀ ਨਹੀਂ ਜਾ ਰਿਹਾ। ਇਸੇ ਤਰ੍ਹਾਂ ਉਹ ਜਿਹੜਾ ਨੌਜਵਾਨ ਹੈ, ਉਹ ਤੇ ਕਥਾ ਕਰਦਾ ਸੀ ਗੁਰਬਾਣੀ ਦੀ, ਗੁਰਬਾਣੀ ਦੀ ਕਥਾ ਕਰਦਾ, ਮਿਸ਼ਨਰੀ ਕਾਲਜ ਚੋਂ ਸਿੱਖਿਆ, ਪਰ ਹਾਲਾਤ ਨਾਲ ਡੀਲ ਨਹੀਂ ਕਰਨਾ। ਦੁੱਖ ਲੱਗਾ ਨਾ ਵੇਖ ਕੇ ਵੀ ਇੱਕ ਵੀਰ ਹੈ, ਲੈ ਦੱਸ ਕਿੱਦਾਂ ਤੂੰ ਚੱਲਿਆ। ਪਰ ਅਸੀਂ ਜ਼ਰੂਰ ਸਿੱਖਿਆ ਲੈਣੀ ਇਹਦੇ ਤੋਂ, ਰੋਣਾ ਇੱਥੇ ਬਹਿ ਕੇ ਇਹ ਵੇਖੀਏ ਵੀ ਕਥਾ ਨੇ ਕੱਲੀ ਨੇ ਕੰਮ ਨਹੀਂ ਆਉਣਾ। ਜਦੋਂ ਪੰਗਾ ਪੈਣਾ ਕੋਈ ਜ਼ਿੰਦਗੀ ਦੇ ਵਿੱਚ, ਉਦੋਂ ਕਿੱਦਾਂ ਡੀਲ ਕਰਨੀ ਹੈ। ਬੰਦੇ ਦਾ ਅਸਲ ਪਤਾ ਹੀ ਦੁੱਖ 'ਚ ਲੱਗਦਾ, ਅਸਲੀ ਪਰਸਨੈਲਿਟੀ ਜਿੱਦਣ ਤਕਲੀਫ ਆਈ ਹੋਵੇ ਉਦੋਂ ਉਹਦਾ ਚਿਹਰਾ ਵੇਖਿਓ ਜਾ ਕੇ ਵੀ ਅੱਜ ਅਸਲੀ ਪਰਸਨੈਲਿਟੀ ਆ ਇਹਦੀ, ਅੱਜ ਕਿਵੇਂ ਡੀਲ ਕਰਦਾ ਹਾਲਾਤ ਨਾਲ। ਜਿੱਦਣ ਕੋਈ ਪੰਗਾ ਜ਼ਿੰਦਗੀ 'ਚ ਪਵੇ ਉਦੋਂ ਪਤਾ ਲੱਗਣਾ ਬੰਦਾ ਅਸਲ ਹੈ ਕਿੱਦਾਂ ਦਾ। ਨੌਜਵਾਨ ਨੇ
ਇਹ ਦੱਸਿਆ ਜਾਂਦਾ ਵੀ ਆ ਫਲਾਣੀ ਲੜਕੀ ਹੈ, ਫਲਾਣੀ ਕੁੜੀ ਹੈ, ਫਲਾਣੀ ਜਿਵੇਂ ਜਾਇਦਾਦ ਹੁੰਦੀ ਹੈ, ਮਿਲ ਗਈ ਤੇ ਬੜਾ ਖੁਸ਼ ਹੈ, ਜੇ ਨਾ ਮਿਲੀ ਫਿਰ ਕਹਿੰਦੇ ਮੈਂ ਮਰ ਜਾਣਾ, ਮੈਂ ਸੁਸਾਈਡ ਕਰ ਲੈਣੀ। ਬੱਚਾ ਕਹਿੰਦਾ ਮੈਂ ਪਾਸ ਨਾ ਹੋਇਆ ਮੈਂ ਮਰ ਜਾਣਾ, ਮੈਂ ਕੈਨੇਡਾ ਨਾ ਜਾ ਸਕਿਆ ਮੈਂ ਮਰ ਜਾਣਾ, ਜੇ ਕਰਜ਼ਾ ਨਾ ਲੱਥ ਗਿਆ ਮੈਂ ਮਰ ਜਾਣਾ। ਇਹ ਸਿਖਾਣਾ ਪੈਣਾ ਵੀ ਇਹਨਾਂ ਹਾਲਾਤਾਂ ਨਾਲ ਨਜਿੱਠਣਾ ਕਿੱਦਾਂ। ਜੇ ਇਦਾਂ ਦਾ ਪੰਗਾ ਪੈ ਜੇ, ਜ਼ਿੰਦਗੀ ਤੋਂ ਮਹਿੰਗੀ ਕੋਈ ਚੀਜ਼ ਨਹੀਂ। ਠੀਕ ਹੈ ਨਾ, ਇੱਥੇ ਸਿੱਖਣਾ ਪੈਣਾ ਸਿਚੁਏਸ਼ਨ ਕੀ ਹੈ, ਹਾਲਾਤ ਕੀ ਨੇ, ਸਮਾਂ ਕਿੱਦਾਂ ਦਾ। ਉਹ ਜਿਹੜਾ ਬੱਚਾ ਚਲਿਆ ਗਿਆ ਜਾਂ ਹੋਰ ਬੱਚੇ ਜਾਂਦੇ ਨੇ, ਅਸੀਂ ਸਟ੍ਰੈਸ ਪਾਉਂਦੇ ਕਿਉਂ ਹੈ ਇਦਾਂ ਦੀ। ਤੇ ਅੱਜ ਕੱਲ ਬੱਚਿਆਂ ਨੂੰ ਸਟੱਡੀ ਦੀ ਸਟ੍ਰੈਸ, ਨੰਬਰ ਨਹੀਂ ਆਏ, ਮੈਨੂੰ ਫਲਾਣੀ ਲੜਕੀ ਨਾ ਮਿਲੀ ਮੈਂ ਮਰ ਜਾਣਾ। ਇਹ ਕੀ ਗੱਲ ਬਣੀ? ਸੁਪਨਾ ਤੇ ਅਗਲਾ ਕਿਸੇ ਦਾ ਵੀ ਲੈ ਸਕਦਾ, ਕਿਸੇ ਨੂੰ ਵੀ ਪਸੰਦ ਕਰ ਲਿਆ ਤੇ ਨਹੀਂ ਮਿਲੀ ਮੈਂ ਮਰ ਜਾਣਾ। ਇਹ ਕੋਈ ਇਦਾਂ ਥੋੜਾ ਫੈਸਲੇ ਹੁੰਦੇ ਨੇ ਜ਼ਿੰਦਗੀ ਦੇ। ਕਦੇ ਇਹ ਤੋਂ ਵੱਡਾ ਮੂਰਖ ਕੌਣ ਹੋ ਸਕਦਾ? ਤੇ ਤੁਹਾਨੂੰ ਇਹ ਸਾਨੂੰ ਸੋਚਣਾ ਪੈਣਾ ਹੈ ਵੀ ਜਜ਼ਬਾਤੀ ਹੋ ਕੇ ਜ਼ਿੰਦਗੀ ਜਿਉਣੀ ਹੈ ਜਾਂ ਇੰਟੈਲੀਜੈਂਟ ਹੋ ਕੇ। ਅਸੀਂ ਵਿਵੇਕੀ ਹੋ ਕੇ ਜੀਣਾ ਜਾਂ ਜਜ਼ਬਾਤੀ ਹੋ ਕੇ? ਜਜ਼ਬਾਤੀ ਹੋ ਕੇ ਨਹੀਂ, ਸਿੱਖਿਆ ਲੈ ਕੇ ਚੱਲਣਾ ਵੀ ਜ਼ਿੰਦਗੀ ਦੇ ਵਿੱਚ ਅੱਗੇ ਕਿਵੇਂ ਵਧਣਾ, ਤਰੱਕੀ ਕਿਵੇਂ ਕਰਨੀ। ਜੇ ਪਾਸ ਹੋਣਾ ਸਭ ਨੇ ਸਿਖਾਇਆ, ਫੇਲ ਹੋਣ ਦੀ ਕੋਈ ਗੱਲ ਹੀ ਨਹੀਂ ਕਰਦਾ ਵੀ ਜੇ ਫੇਲ ਹੋ ਗਿਆ ਫੇਰ ਉਹਦੇ ਨਾਲ ਡੀਲ ਕਿਵੇਂ ਕਰਨਾ। ਜਿੱਤ ਦੀ ਗੱਲ ਸਭ ਨੇ ਕੀਤੀ ਹੈ, ਹਾਰ ਦੀ ਗੱਲ ਹੀ ਨਹੀਂ ਕਿਸੇ ਨੇ ਕੀਤੀ, ਕਿਉਂਕਿ ਜਿੱਤ ਤੇ ਹਾਰ ਜ਼ਿੰਦਗੀ ਦਾ ਦੋਵੇਂ ਚੀਜ਼ਾਂ ਪਾਰਟ ਨੇ, ਹਿੱਸਾ ਨੇ। ਜਿੱਤ ਵੀ ਹੈ ਤੇ ਹਾਰ ਵੀ ਹੈ, ਇੱਥੇ ਸੁੱਖ ਵੀ ਹੈ ਇੱਥੇ ਦੁੱਖ ਵੀ ਹੈ। ਸੁੱਖ ਦੀ ਗੱਲ ਕੀਤੀ ਹੈ, ਦੁੱਖ ਦੀ ਕੀਤੀ ਨਹੀਂ। ਜਿੱਤਾਂ ਦੀ ਗੱਲ ਕੀਤੀ ਹੈ, ਹਾਰ ਦੀ ਗੱਲ ਨਹੀਂ ਕੀਤੀ ਨਹੀਂ। ਮਲਾਪ ਦੀ ਗੱਲ ਕੀਤੀ ਹੈ, ਵਿਛੋੜੇ ਦੀ ਗੱਲ ਕੀਤੀ ਨਹੀਂ। ਤੇ ਜਿੱਥੇ ਮਲਾਪ ਦੀ ਗੱਲ ਕਰਨੀ ਹੈ ਉੱਥੇ ਵਿਛੋੜੇ ਦੀ ਵੀ ਕਰਨੀ ਪੈਣੀ ਹੈ। ਸਮਝਾਉਣਾ ਪੈਣਾ ਵੀ ਜ਼ਿੰਦਗੀ ਦੇ ਵਿੱਚ ਘਟਨਾਵਾਂ ਦੁਰਘਟਨਾਵਾਂ ਵਾਪਰਦੀਆਂ ਰਹਿੰਦੀਆਂ। ਅਸੀਂ ਜਜ਼ਬਾਤੀ ਨਹੀਂ ਹੋ ਜਾਣਾ। ਸਾਨੂੰ ਆਪਣੇ ਬੱਚਿਆਂ ਨੂੰ, ਮੈਨੂੰ ਸੁਣਨ ਵਾਲਿਓ ਨੋਟ ਕਰੋ, ਆਉਣ ਵਾਲੇ ਬੱਚਿਆਂ ਨੂੰ ਵਿਵੇਕੀ ਬਣਾਓ। ਜਿੱਦਣ ਕੋਈ ਘਟਨਾ ਵਾਪਰੇ ਰੋਣ ਨਾ, ਪੀੜ ਨਾ ਲੈਣ, ਵਾਏ ਇਹ ਕਿਉਂ ਹੋਇਆ, ਤੇ ਸਵਾਲ ਉਹਦੇ ਅੰਦਰੋਂ ਆਏਗਾ ਜਿਹੜਾ ਦਿਮਾਗੀ। ਗੁਰੂ ਗ੍ਰੰਥ ਸਾਹਿਬ ਨੂੰ ਸਮਝਦਾ ਹੈ, ਸਵਾਲ ਕਰਨੇ ਸਿੱਖ ਗਿਆ ਤੇ ਦਿਮਾਗ ਉਹਦਾ ਫਟਾਫਟ ਸਵਾਲ ਕਰੇਗਾ, ਆ ਕਿਉਂ ਹੋਇਆ, ਇਹ ਕਿਉਂ ਹੋਇਆ, ਇਹ ਕਿਉਂ ਹੋਇਆ। ਤੇ ਜਿਹੜਾ ਹੋਇਆ ਜਜ਼ਬਾਤੀ, ਉਹਨੇ ਸਵਾਲ ਕਰਨਾ ਹੀ ਨਹੀਂ, ਰੋਏਗਾ ਬਹਿ ਕੇ। ਪੀੜ ਲਓ ਤੇ ਚਾਹੇ ਸਿੱਖਿਆ ਲਓ। ਜਜ਼ਬਾਤੀ ਲੈਣਗੇ ਪੀੜਾਂ ਤੇ ਗਿਆਨੀ ਸਮਝਦਾਰ ਲੈਣਗੇ ਸਿੱਖਿਆ। ਠੀਕ ਹੈ, ਹਰ ਘਟਨਾ ਦੁਰਘਟਨਾ ਤੋਂ ਸਿੱਖਿਆ ਜਾ ਸਕਦਾ ਹੈ ਤੇ ਹਰ ਘਟਨਾ ਦੁਰਘਟਨਾ ਦੀ ਚੀਜ਼ ਲੈ ਕੇ ਜੀਵੀ ਜਾਓ। ਠੀਕ ਹੈ ਨਾ। ਹੁਣ ਸਾਡੇ ਚੀਸਾਂ ਲੈਂਦੇ ਐ, ਸਾਡੇ ਨਾਲ ਐ ਵਾਪਰਿਆ। ਸਿੱਖਾਂ ਦੇ ਆਪਣੇ ਇਤਿਹਾਸ 'ਚ ਨਹੀਂ ਏਦਾਂ ਕਰਦੇ ਵੀ ਸਾਡੇ ਨਾਲ ਐ ਵਾਪਰਿਆ, ਸਾਡੇ ਨਾਲ ਐ ਵਾਪਰਿਆ, ਸਾਡੇ ਨਾਲ ਐ ਵਾਪਰਿਆ। ਇਹ ਪੀੜਾਂ ਲੈ ਕੇ ਚੱਲ ਰਹੇ ਐ। ਉਹਦੇ ਤੋਂ ਸਿੱਖਣਾ ਕੀ ਸੀ? ਇਹ ਨਹੀਂ ਕਿਸੇ ਨੇ ਸਿੱਖਿਆ। ਇਹ ਦਰਦ ਨੇ, ਦਰਦ ਲੈ ਕੇ ਚੱਲਦੇ, ਪੀੜਾਂ ਲੈ ਕੇ ਜੀਂਦੇ ਆ। ਅਸੀਂ ਸਿੱਖ ਸਮਾਜ ਸਾਡਾ ਪੀੜਾਂ ਲੈ ਕੇ ਜੀ ਰਿਹਾ ਵੀ ਸਾਡੇ ਨਾਲ ਐ ਹੋਇਆ, ਇਹ ਵੀ ਪੀੜ ਹੈ, ਸਾਡੇ ਨਾਲ ਐ ਹੋਇਆ, ਇਹ ਵੀ ਪੀੜ ਹੈ, ਸਾਡੇ ਨਾਲ ਐ ਹੋਇਆ, ਇਹ ਵੀ ਪੀੜ ਹੈ। ਉਹਦੇ ਵਿੱਚੋਂ ਸਿੱਖ ਕੇ ਅੱਗੇ ਚੱਲੀਏ ਤਾਂ ਜੋ ਮੁੜ ਕੇ ਇਦਾਂ ਦਾ ਨਾ ਵਾਪਰੇ। ਤਾਂ ਕਰਕੇ ਕਹਿੰਦੇ ਵੀ ਅਸੀਂ ਜਜ਼ਬਾਤੀ ਲੋਕ ਆ, ਅਸੀਂ ਵਿਵੇਕੀ ਨਹੀਂ ਆ, ਅਸੀਂ ਇਮੋਸ਼ਨਲੀ ਇੰਟੈਲੀਜੈਂਟ ਲੋਕ ਨਹੀਂ ਹਾਂ। ਸਾਡੇ ਇਮੋਸ਼ਨ ਸਾਡੇ ਕਾਬੂ ਵਿੱਚ ਨਹੀਂ ਨੇ, ਸਾਡੇ ਜਜ਼ਬਾਤ ਹਾਵੀ ਹੋ ਜਾਂਦੇ ਆ।